इबादत तो बगैर शहादत नहीं हो सकती। इतिहास फरोल के देख लो, भावें बाबा दीप सिंह जी की गल कर लिए, उस तो पहला गुरु साहिब जी के मासूम बच्चों की गल कर लिए, या उस तो पहला का भी सिखा का इतिहास फरोल के देख लो, शहादत उन्होंने दिती है जिन्होंने बाणी का जाप किया, जिन्होंने बाणी अपने मन के वसाई है। भगती दे नाल शक्ति, इस दो सुमेल जो होंगे ने, तो उस तो बाद शहादत का जज्बा जिहड़ा वो पैदा होंदा। सो ऐसा ही जज्बा जम्मू के शहीद भाई जसजीत सिंह दे अंदर सी, जिहड़ा गुरु घर का प्रेमी सी, बाणी का प्रेमी सी, और नाल दे नाल ही उहदे अंदर जिहड़ा कौम दे लई, सिक्खी दे लई, धर्म दे लई शहादत का जिहड़ा जज्बा सी, वो इस कदर सीगा कि संत जरनैल सिंह जी के असूलों पर चलदिया होया, संत जरनैल सिंह खालसा जी की जदों तस्वीर इस कलूकारे दे दिनां दे विच जम्मू की हकूमत वालों मना किया गया कि यह तस्वीर नहीं लगन दिती जाएगी, उस समय कुछ RSS के जो कट्टड़ बंदे सी उन्होंने भी हकूमत नूं ऑर्डर कर दिते कि ये जी संत जरनैल सिंह की तस्वीर है जम्मू के विच कितें दिखाई ना दे। उस मौके शहीद भाई जसजीत सिंह ने अपनी कुरबानी दे के, शहादत दे के, ये तस्वीर सदा दे लई जम्मू के चौंकों के लगवा दिती, और जिहड़ी पुलिस उस समय बेजिद सी कि यह तस्वीर उतरे, और अज उन्हां वड्डे वड्डे पोस्टरां दे हेठां उही पुलिस उहदी पहरेदारी करदी है और खड़ी रहिंदी है तां कि इस तस्वीर नूं कोई हथ ना ला दे। और ये सिर्फ होया तां बदौलत शहीद जसजीत सिंह भाई जसजीत सिंह जिहड़े सी, शहीदी जज्बा उन्हां दे अंदर किवें आया, किद्दां आया, सो इहदे बारे असीं गलबात करांगे। साडे नाल सिंह साहिब ने जिन्हां दे नाल वो विचरते सी, बैठते सी, इन्हां दे बैठ के गलबात करते सी, और इन्हां ने ही जो गुरबाणी का प्रचार करके कथा कहानियां दे नाल उहदे अंदर गुरमत का प्रचार, गुरमत की सेध दित्ती, और नाल दी नाल ही शहादत का जज्बा भी जिहड़ा सी कुछ इन्हां दी ही देन सी। वाहिगुरू जी का खालसा, वाहिगुरू जी की फतेह। सिंह साहब अपनी इंट्रोडक्शन सारी जरा दे दिओ। दास रागी हरप्रीत सिंह चौहाला, DGPC जम्मू कश्मीर दे हजूरी रागी हाँ, और मैनू ये कहन दे विच झिझक नहीं आवेगी क्योंकि जिस ग्रां, जिस एरिए दा, जिस पिंड दा, जिस शहर दा वो वीर सी शहीद जसजीत सिंह, उसे पिंड दा मैं भी रहन वाला हाँ, उसे पिंड दे विच मेरा जमपाल होया। तो ये जिस तरह असी बड़े सोहने ढंग दे नाल जानदे हाँ कि ये बच्चा जिहड़ा सी, ये नौजवान वीर जिहड़ा सी, इसकी बैकग्राउंड देखी जाए, परचोल करके देखा जाए, उसके शहर विचों, उसके नगर विचों पूछा जाए, ना ये लड़ाकू सी, ना ये नशीले विच सी, ना कोई नशा सी इसके अंदर, ना इसके अंदर कोई सोसाइटी माड़ी सी कि जाते असी ये गल कीए कोई नशे विच है, चिट्टियां दे विच है, जाए कोई ताश खेलता होवे, जा किसी माड़ी सोसाइटी भी जाता होवे, फिर असी गल कह सकते हैं भी वह नशे दे विच जाके शहीदी पा गया। उस दे अंदर ऐसा कोई नहीं सी, वह वाहिद एक बच्चा सी जिहड़ा अपने पढ़िया लिखिया बच्चा, कारोबार विच चलन वाला, माँ बाप की एक, क्यों कि ये दो भरा सन। देखो ये कुदरत का एक कोई कहर है, जां कुदरत दे वलों बनाया हुआ एक निज़म है, जां परमात्मा की बनाई हुई बनतर है, जिसनों ये गल कहिंदे आ कि कबीर कारण सो पियो जो कीनो करतार। परमात्मा का कोई ऐसा कारण है जिहड़ा ये परमात्मा दी है, ब्रह्म ज्ञानी की गत ब्रह्म ज्ञानी जाना है, परमात्मा दी गल्लां ने परमात्मा ही जानता है। ये दो भरा सन, इस तों इस सिंह तों बड़ा एक जिहड़ा सीगा वो तकरीबन इस कोलों 6 साल बड़ा सी। तो वो सिंह जिहड़ा सी इसका बड़ा ब्रदर, वह भी अज तो कोई अज जिस तरह सिंह नूं 4 साल हो गए ने, अज असी इत्थे कीर्तन करन आए सीगे, हर साल सानूं इत्थे मौका मिलता है, तो वो 6 साल पहला चला गया, तकरीबन उसनों अज 10 साल हो गए ने। इसका बड़ा ब्रदर जिहड़ा सी वह भी इसी तरह घरों चला गया, जोबन भी सीगा, पर वो जिसले घरों चला गया, घर वाले भी ये गल कहिंदे ने सानूं इत्थे तक तो पता सी उस तों कि भई अंबाले तक पहुँचया गया, ये अगे परमेशर जाने, परमात्मा जाने, वो किसी विद्यालय भी चला गया, किसी संस्था भी चला गया, किसी शहर भी चला गया, ये राम परमात्मा जाने, सानू नहीं पता, ना इन्हों का कोई संपर्क है, ना इन्हों पता। इस करके वह उसनों कोई शौक नहीं सी, उसनू पता सी कि भाई मेरा ब्रदर एक तो घरों अगे चला गया, दूजा मैं ही बचिया कि जिहड़ा मैं माँ बाप की सेवा संभाल भी करनी है, पर की करिए, जिथे गुरबाणी ये गल कहती है, जा को हर रंग लागो इस युग में सो कहीयत है सूरा। जिसले यहोजा माहौल बन गया, जिसले उन्हें यहोजी गल देखी, तो वो आप वो भी चला गया।
ਇਹੋ ਜਿਹੀਆਂ ਕਈਆਂ ਵਿਚਾਰਾਂ ਨੇ, ਉਹਨਾਂ ਦੀ ਸਿਸਟਰ ਹੈ, ਉਹਨਾਂ ਨਾਲ ਗੱਲਬਾਤ ਹੋਈ ਸਾਰਿਆਂ ਨਾਲ, ਉਹਨਾਂ ਦੇ ਪਿਤਾ ਜੀ ਮੈਨੂੰ ਦੱਸ ਰਹੇ ਸਨ, ਤਾਂ ਕਹਿਣ ਲੱਗੇ ਜਿਸਲੇ ਗਿਆ ਅਤੇ ਉਹ ਕਹਿਣ ਲੱਗਾ ਯਾਰ ਗੱਲ ਇਹ ਆ ਕਿ ਇਹ ਵਿਵਾਦ ਛਿੜਿਆ ਹੋਇਆ, ਅੱਜ 2 ਦਿਨ ਹੋ ਗਏ ਨੇ, ਤਾਂ ਮੈਂ ਵੀ ਚੱਲਿਆ ਉਹਦੇ ਵਿੱਚ। ਉਹ ਕਹਿਣ ਲੱਗੇ ਤੁਸੀਂ ਹਰ ਕਿਸੇ ਦੀ ਮਾਂ ਦੀ ਮਮਤਾ ਹੁੰਦੀ ਹੈ, ਸਾਡੀਆਂ ਵੀ ਸਾਰਿਆਂ ਦੀਆਂ ਮਾਵਾਂ ਇਹ ਗੱਲ ਆਖਦੀਆਂ ਨੇ ਪੁੱਤਰ ਤੂੰ ਨਾ ਜਾਈਂ, ਪੁੱਤਰ ਤੂੰ ਅੱਗੇ ਨਾ ਜਾਈਂ, ਪਰ ਉਹ ਕਹਿਣ ਲੱਗਾ ਮਾਂ ਮੈਂ ਚੱਲਿਆ ਅਤੇ ਘਬਰਾਉਣ ਵਾਲੀ ਗੱਲ ਨਹੀਂ, ਅਤੇ ਜੇ ਮੈਂ ਨਾ ਪਰਤ ਕੇ ਆਇਆ ਤਾਂ ਇਹ ਇੰਝ ਕਹਿ ਸਕਦਾ ਕਿ ਇਹ ਮੇਰਾ ਜਿਹੜਾ ਸਰੀਰ ਹੈ ਕਿਤੇ ਲੇਖੇ ਵਿੱਚ ਲੱਗ ਜਾਏਗਾ। ਮੌਤਾਂ ਤੋਂ ਘਬਰਾਈਦਾ ਨਹੀਂ ਹੁੰਦਾ, ਮੌਤ ਨੂੰ ਜਦੋਂ ਅਸੀਂ ਸਿਧਾਂਤ ਨੂੰ ਪੜ੍ਹਦੇ ਹਾਂ, ਜਦੋਂ ਗੁਰਬਾਣੀ ਨੂੰ ਪੜ੍ਹਦੇ ਹਾਂ, ਤਾਂ ਗੁਰਬਾਣੀ ਦੀ ਇਹ ਗੱਲ ਕਹਿੰਦੀ ਹੈ ਭਈ ਮੋਹੇ ਮਰਨੇ ਕਾ ਚਾਓ ਹੈ ਮਰੂੰ ਤੋਂ ਹਰੀ ਕੇ ਦੁਆਰ। ਕਿਆ ਜਾਣਾ ਕਿਵੇਂ ਮਰੇਂਗੇ, ਕੈਸਾ ਮਰਨਾ, ਮੌਤ ਦਾ ਕਿਸੇ ਨੂੰ ਕੋਈ ਪਤਾ ਨਹੀਂ। ਦੁਨੀਆ ਮਰਦੀ ਪਈ ਹੈ, ਹਜ਼ਾਰਾਂ ਲੋਕ ਮਰਦੇ ਪਏ ਨੇ, ਕੋਈ ਆ ਰਿਹਾ ਕੋਈ ਜਾ ਰਿਹਾ, ਪਰ ਇਹ ਵੇਖਣ ਵਾਲੀ ਗੱਲ ਹੁੰਦੀ ਹੈ ਕੁਝ ਲੋਕ ਹੁੰਦੇ ਨੇ ਜਿਹੜੇ ਜਿਉਂਦੇ ਲੱਖ ਦੇ ਨੇ, ਮੂਵੇ 1.25 ਲੱਖ ਦੇ ਨੇ, ਕਿ ਭਾਈ ਅੱਜ ਵੀ ਉਹਨਾਂ ਤੋਂ ਬਾਅਦ ਮੈਂ ਇਸੇ ਗ੍ਰਾਂ ਦਾ ਰਹਿਣ ਵਾਲਾ, ਇੱਥੋਂ ਮੈਂ ਚਲਾ ਗਿਆ, ਅੱਜ ਕੱਲ੍ਹ ਅਗਾਂਹ ਚਲਾ ਗਿਆ, ਪਰ ਕਹਿਣ ਤੋਂ ਭਾਵ ਹੈ ਕਿ ਇੱਥੇ ਕਿੰਨੇ ਵਾਰ ਆਇਆ, ਕਿਤਨੇ ਅਸੀਂ ਦਸਵੇਂ ਕਰਕੇ ਚਲਾ ਗਿਆ, ਇੱਥੇ ਕਿੰਨੇ ਕੀਰਤਨ ਕਰਨ ਆਇਆ, ਪਰ ਉਹਨਾਂ ਨੂੰ ਫਿਰ ਮੁੜ ਕੇ ਕੋਈ ਯਾਦ ਨਹੀਂ ਰੱਖਦਾ। ਪਰ ਇਹੀ ਇੱਕ ਜਿਹੜਾ ਐਸਾ ਕੋਈ ਸਰੀਰ ਹੁੰਦਾ, ਉਹ ਚਾਹੇ ਕੋਈ ਵੀ ਦੁਨੀਆ ਦਾ ਪੁਰਸ਼ ਹੋਵੇ, ਜਿਹੜਾ ਕਿਸੇ ਪਿੱਛੇ, ਕਿਉਂਕਿ ਅਸੀਂ ਜਦੋਂ ਦੇਖਦੇ ਹਾਂ ਜੜ ਜੋਰੂ ਜ਼ਮੀਨ ਦੇ ਪਿੱਛੇ ਜਦੋਂ ਕੋਈ ਨਾ ਮਰੇ, ਨਾ ਇਸ ਦੀ ਕੋਈ ਜੜ ਪਿੱਛੇ, ਨਾ ਇਹ ਜੋਰੂ ਪਿੱਛੇ, ਨਾ ਇਹਦੀ ਜ਼ਮੀਨ ਪਿੱਛੇ ਲੜਾਈ ਸੀ, ਕੁਛ ਨਹੀਂ ਸੀ। ਮੈਂ ਅੱਜ ਤੁਹਾਡੇ ਇੱਕ ਬਚਨ ਸਨ, ਮੈਂ ਉਹ ਸੁਣ ਰਿਹਾ ਸਾਂ ਕਿ ਭਾਈ ਕਿਸੇ ਸਮੇਂ ਪੁਲਿਸ ਸੀ ਜਿਸਲੇ ਉਹ ਉਤਾਰ ਰਹੀ ਸੀ ਉਸ ਨੂੰ ਪੋਸਟਰ ਨੂੰ, ਪਰ ਹੁਣ ਤੁਸੀਂ ਕਹਿ ਰਹੇ ਸੀ ਅੱਜ ਦੀ ਡੇਟ ਦੇ ਵਿੱਚ ਉਹੀ ਪੁਲਿਸ ਹੈ ਜਿਹੜੀ ਜਾ ਕੇ ਉਹਦੇ ਥੱਲੇ ਬੈਠ ਕੇ ਉਹਦੀ ਹਿਫਾਜ਼ਤ ਕਰਦੀ ਹੈ ਕਿ ਭਾਈ ਉਸਨੂੰ ਕੋਈ ਪਰੇਸ਼ਾਨੀ ਨਾ ਆਵੇ, ਕੋਈ ਹੋਰ ਕੋਈ ਸ਼ਰਾਰਤ ਨਾ ਕਰ ਜਾਏ। ਪਰ ਮੈਂ ਇੱਥੇ ਤੱਕ ਵੀ ਇਹ ਗੱਲ ਕਹਾਂਗਾ ਕਿ ਪੁਲਿਸ ਨਹੀਂ, ਪੁਲਿਸ ਦਾ ਤਾਂ ਕਰਮਚਾਰੀ ਜਿਹੜਾ ਹੈ ਉਹ ਛੋਟੇ ਪੱਧਰ 'ਤੇ ਹੈ, ਉਸਨੂੰ ਤੁਸੀਂ ਕਹਿੰਦੇ ਹੋ ਖੜ੍ਹਾ ਰਹਿ ਤਾਂ ਖੜ੍ਹਾ ਰਹਿੰਦਾ, ਉਸਨੂੰ ਕਹਿੰਦੇ ਉਤਾਰ ਦੇ ਤਾਂ ਉਤਾਰ ਦਿੰਦਾ, ਉਸਨੂੰ ਕਹਿੰਦੇ ਹਿਫਾਜ਼ਤ ਕਰ। ਇਹ ਪੁਲਿਸ ਨਹੀਂ, ਇਹਨਾਂ ਤੋਂ ਉੱਪਰ ਜਿਹੜੇ ਅਧਿਕਾਰ ਉੱਪਰ ਜਿਹੜੇ ਬੈਠੇ ਅਹੁਦੇਦਾਰ, ਇਹਨਾਂ ਦੇ ਉੱਪਰ ਜਿਹੜੇ ਆਫਿਸਰ ਲੋਕ ਬੈਠੇ ਹੋਏ ਨੇ, ਅਗਰ ਉਹ ਸੂਝਵਾਨ ਵਾਲੇ ਹੋਵਨ, ਅਗਰ ਉਹ ਸੁਚੇਤ ਹੋਵਨ, ਅਗਰ ਉਸ ਸਮੇਂ ਦੇ ਜਿਸ ਤਰ੍ਹਾਂ ਡੀਸੀ ਸਾਹਿਬ ਸਨ, ਅਗਰ ਉਹੋ ਜਿਹੀ ਸੋਚ ਰੱਖਦੇ ਹੋਵਣਗੇ, ਭਾਈ ਇਹ ਸਾਡਾ ਦੇਸ਼ ਜਿਹੜਾ ਹੈ ਇਹ ਬੜਾ ਮਹਾਨ ਦੇਸ਼ ਹੈ, ਇਸ ਦੇ ਅੰਦਰ ਬੜੀਆਂ ਸ਼ਹੀਦੀਆਂ ਨੇ, ਸਾਰੀਆਂ ਕੌਮਾਂ ਬੜੇ ਸੋਹਣੇ ਢੰਗ ਦੇ ਨਾਲ ਰਹਿੰਦੀਆਂ ਨੇ, ਹਰ ਕਿਸੇ ਕੌਮ ਨੂੰ ਆਪਣਾ ਅਧਿਕਾਰ ਹੈ ਬਈ, ਹਰ ਕਿਸੇ ਨੂੰ, ਕੌਮ ਨੂੰ, ਕੋਈ ਵੀ ਕੌਮ ਹੋਵੇ, ਮੈਂ ਕਿਸੇ ਦੇ ਖਿਲਾਫ਼ ਨਹੀਂ ਕਹਿ ਰਿਹਾ, ਪਰ ਇਹ ਜ਼ਰੂਰ ਕਹਿੰਦਾ ਕਿ ਹਰ ਇੱਕ ਕੌਮ ਨੂੰ ਆਪਣੇ ਰਹਿਣ ਦਾ, ਬਹਿਣ ਦਾ, ਸਹਿਣ ਦਾ, ਚੱਲਣ ਦਾ ਅਧਿਕਾਰ ਹੈ। ਉਹ ਆਪਣਾ ਦਿਵਸ ਮਨਾ ਰਹੀ ਹੈ, ਕੋਈ ਦੂਜੇ ਦਾ ਉਤਾਰ ਕੇ ਥੋੜ੍ਹੀ ਮਨਾ ਰਹੀ ਹੈ, ਪਰ ਤੁਸੀਂ ਇਹ ਤਾਂ ਨਹੀਂ ਕਰ ਸਕਦੇ ਕਿ ਦੂਜੇ ਦੀ ਤੁਸੀਂ ਹਿੱਕ ਦੇ ਉੱਤੇ ਜਾਂ ਦੂਜੇ ਨੂੰ ਤੁਸੀਂ ਮਨਾ ਕਰ ਦਿਓ। ਇਸ ਕਰਕੇ ਮੈਂ ਗੱਲ ਕਹਾਂਗਾ ਕਿ ਉਹ ਸਿੰਘ ਜਿਹੜਾ ਇਸ ਤਰ੍ਹਾਂ ਦਾ ਨਹੀਂ ਸੀ, ਪਰ ਇਹ ਸਾਡੇ ਜੰਮੂ ਦੇ ਵਿੱਚ ਜਿਸ ਸਿੰਘ ਨੇ ਇਹ ਸ਼ਹੀਦੀ ਦਿੱਤੀ ਹੈ, ਸ਼ਹੀਦੀ ਦੇ ਕੇ ਉਸਨੇ ਦੱਸਿਆ ਕਿ ਭਈ ਅਸੀਂ ਵਕਤ ਆਉਣ ਉੱਪਰ, ਮੌਕਾ ਇਹੋ ਜਿਹਾ ਜਿਸਲੇ ਕਿਤੇ ਬਣ ਜਾਏ, ਸਮਾਂ ਇਹੋ ਜਿਹਾ ਕਿਤੇ ਬਣ ਜਾਏ, ਤਾਂ ਅਸੀਂ ਸ਼ਹੀਦੀ ਵੀ ਦੇ ਸਕਦੇ ਹਾਂ। ਬਿਲਕੁਲ, ਸ਼ਹੀਦੀ ਉਹਨਾਂ ਨੇ ਦਿੱਤੀ ਹੈ, ਸ਼ਹੀਦੀ ਦੇ ਸਕਦੇ ਸੀ। ਮੈਂ ਉਹੀ ਤਾਂ ਸਵਾਲ ਹੈ ਮੇਰਾ ਫਿਰ ਤੁਹਾਡੇ ਨਾਲ ਕਿ ਤੁਹਾਡੀ ਉਹਦੇ ਨਾਲ ਮੁਲਾਕਾਤ ਹੁੰਦੀ ਰਹੀ, ਉਹ ਸੁਭਾਅ ਦਾ ਕਿਵੇਂ ਸੀ, ਵਿਚਰਦਾ ਕਿਵੇਂ ਸੀ, ਔਰ ਕਦੀ ਇਸ ਤੋਂ ਪਹਿਲਾਂ ਇਸ ਤਰੀਕੇ ਦਾ ਸੁਭਾਅ ਹੈਗਾ ਸੀ ਉਸਦਾ ਕੋਈ ਸ਼ਹੀਦੀ ਜਜ਼ਬੇ ਨੂੰ ਲੈ ਕੇ? ਦੇਖੋ ਮੈਂ ਵੀਰ ਜੀ, ਪਹਿਲਾਂ ਵੀ ਆਪ ਜੀ ਨੂੰ ਕਿਹਾ ਕਿ ਉਹ ਪਹਿਲਾਂ ਹੀ ਮੈਂ ਕਹਿ ਚੁੱਕਾ ਕਿ ਉਹਦਾ ਕੋਈ FIR ਨਹੀਂ, ਉਸਦਾ ਕੋਈ ਲੜਾਈ ਨਹੀਂ, ਉਹਦਾ ਕੋਈ ਨਸ਼ੀਆ ਨਹੀਂ, ਨਸ਼ੇੜਾ ਨਹੀਂ, ਕੁਛ ਨਹੀਂ ਸੀ ਉਸਦਾ, ਉਸਦਾ ਕੋਈ ਇਹੋ ਜਿਹਾ ਮਾਹੌਲ ਨਹੀਂ ਸੀ। ਪਰ ਮੈਂ ਫਿਰ ਕਹਿ ਰਿਹਾ ਕਿ ਉਹ ਇੱਕ ਬੜਾ ਸੁਚੇਤ ਇਨਸਾਨ ਸੀ, ਸੁਚੇਤ ਸਿਆਣਾ ਸੀ, ਸਿਆਣਾ ਸੀ। ਇਹ ਸ਼ਹਾਦਤ ਦੀ ਗੁੜਤੀ ਉਹਨੂੰ ਅਕਸਰ, ਇਹ ਜਿਹੜੀਆਂ ਸ਼ਹਾਦਤਾਂ ਨੇ ਇਹ ਕਰਮਾਂ ਵਾਲੇ ਲੋਕ ਹੁੰਦੇ ਨੇ ਜਿਨ੍ਹਾਂ ਦੇ ਲੇਖਾਂ ਦੇ ਵਿੱਚ ਲਿਖੀਆਂ ਜਾਂਦੀਆਂ ਨੇ। ਇਹ ਸ਼ਹਾਦਤ ਕੋਈ ਆਮ ਜੀ ਗੱਲ ਨਹੀਂ ਹੈਗੀ, ਸ਼ਹਾਦਤ ਬਹੁਤ ਵੱਡੀ ਗੱਲ ਹੈਗੀ ਹੈ। ਪਰ ਇਹ ਸ਼ਹਾਦਤ ਉਹਨਾਂ ਕਰਮਾਂ ਵਾਲਿਆਂ ਨੂੰ, ਉਹਨਾਂ ਯੋਧਿਆਂ ਸੂਰਮਿਆਂ ਦੇ ਹਿੱਸੇ ਹੀ ਆਉਣੀ ਹੈ ਜਿਨ੍ਹਾਂ ਦੇ ਉੱਤੇ ਕਹੀਏ ਤਾਂ ਵਾਹਿਗੁਰੂ ਦੀ ਮਿਹਰਬਾਨੀ ਹੋਵੇ, ਗੁਰੂ ਗੋਬਿੰਦ ਸਿੰਘ ਜੀ ਨਜ਼ਰੇ ਅਨਾਜ ਹੋਵੇ, ਸ਼ਹਾਦਤ ਉਹਦੇ ਲਿਖੀ ਆਉਂਦੀ ਹੈ। ਸੋ ਮੈਂ ਇਹੀ ਚੀਜ਼ ਤੁਹਾਨੂੰ ਪੁੱਛੀ ਵੀ ਸ਼ਹਾਦਤ ਦਾ ਜਜ਼ਬਾ ਉਹਦੇ ਅੰਦਰ? ਦੇਖੋ ਗੱਲ ਇਹ ਹੈ ਕਿ ਜਿਸ ਵੇਲੇ ਸ਼ਹਾਦਤ, ਉਹ ਕੋਈ ਮੈਂ ਇਹ ਗੱਲ ਕਹਾਂ ਕਿ ਉਸਨੂੰ ਕਿਸੇ ਨੇ ਪੜ੍ਹਾ ਕੇ ਨਹੀਂ ਭੇਜਿਆ ਜਾਂ ਉਹ ਘਰੋਂ ਪੱਟੀ ਪੜ੍ਹ ਕੇ ਨਹੀਂ ਗਿਆ। ਜਿਸ ਵੇਲੇ ਇਹੋ ਜਿਹਾ ਮਾਹੌਲ ਬਣਦਾ, ਵਕਤ ਦੇਖ ਕੇ, ਅਸੀਂ ਜਿਸ ਵੇਲੇ ਕੀਰਤਨ ਕਰਨ ਜਾਂਦੇ ਹਾਂ, ਕੀਰਤਨੀਆਂ ਜਿਹੜਾ ਹੈ ਉਹ ਸਮਾਂ ਦੇਖ ਕੇ, ਸੰਗਤ ਦੇਖ ਕੇ ਕੀਰਤਨ ਕਰਦਾ, ਭਾਈ ਸੰਗਤ ਨੂੰ ਕੀ ਚਾਹੀਦਾ, ਉਹ ਵਕਤ ਦੇ ਹਿਸਾਬ ਨਾਲ ਉੱਥੇ ਸ਼ਬਦ ਪੜ੍ਹਿਆ ਜਾਂਦਾ। ਅੱਜ ਵੀ ਅਸੀਂ ਇਹ ਸ਼ਬਦ ਪੜ੍ਹਿਆ ਹੋਣੇ ਕਿ ਭਾਈ ਪੂਰਨ ਪੁਰਖ ਨਹੀਂ ਡੋਲਾ ਨੇ, ਜਿਹੜਾ ਇਹੋ ਜਿਹਾ ਮਨੁੱਖ ਪੂਰਾ ਜਿਸਨੂੰ ਗੁਰੂ ਦਾ ਸ਼ਬਦ ਆ ਗਿਆ, ਜਿਹਨ ਚਾਖਿਆ ਸਹੀ ਜਨ ਤ੍ਰਿਪਤਾ ਨੇ, ਤ੍ਰਿਪਤ ਤਾਂ ਉਹੀ ਹੁੰਦਾ, ਅਤੇ ਫਿਰ ਉਹ ਡੋਲਦਾ ਵੀ ਨਹੀਂ, ਉਹ ਜਾਮ ਪੀ ਜਾਂਦਾ, ਉਹ ਵਾਪਸ ਨਹੀਂ ਜਾਂਦਾ ਘਰੇ। ਮੈਂ ਇਹ ਗੱਲ ਪਹਿਲਾਂ ਵੀ ਕਹੀ ਹੈ, ਹੁਣ ਵੀ ਇਹ ਵਾਰ ਵਾਪਸ ਦੌੜਾ ਦਿਆਂ ਕਿ ਜਿਹੜਾ ਉਹ ਸਿੰਘ ਸੀ, ਉਹ ਬੱਚਿਆਂ ਨੂੰ, ਨੌਜਵਾਨ ਬੱਚੇ ਜਿਹੜੇ ਉਹਦੇ ਨਾਲ ਦੇ ਹਾਨੀ ਸਨ,
ਉਹ ਸਵੇਰੇ ਉੱਠਦੇ ਸਨ, ਮੈਨੂੰ ਅੱਜ ਵੀ ਬੱਚੇ ਗੱਲਾਂ ਕਰ ਰਹੇ ਸਨ, ਕਹਿਣ ਲੱਗੇ ਅਸੀਂ ਜਿਸਲੇ ਸਵੇਰੇ ਜਾਂਦੇ ਹਾਂ ਉਹਦੇ ਕੋਲ ਉਹ ਸਾਨੂੰ ਪਗੜੀਆਂ ਬਣਦਾ ਉਹ ਸਾਨੂੰ ਸਵਾਰਦਾ, ਸਾਡੇ ਕੰਮ ਕਾਜ ਕਰਦਾ। ਭਾਵ ਇਹ ਹੈ ਕਿ ਉਸਦੇ ਅੰਦਰ ਲਗਨ ਤਾਂ ਗੁਰੂ ਘਰ ਦੀ ਤਾਂ ਹੈ ਹੀ ਸੀ ਨਾ, ਗੁਰਮਤ ਵਾਲੇ ਤਾਂ ਪਾਸੇ ਹੈ ਹੀ ਸੀ, ਕਿਉਂਕਿ ਤਾਂ ਹੀ ਸਾਬਤ ਸੂਰਤ ਸੀ। ਤੁਸੀਂ ਉਸਦੀ ਤਸਵੀਰ ਦੇਖੋ, ਤੁਸੀਂ ਉਸਦੀ ਫੋਟੋ ਦੇਖੋ, ਉਹ ਸਾਬਤ ਸੂਰਤ ਸੀ, ਉਹ ਕੋਈ ਪਤਤ ਨਹੀਂ ਸੀ। ਬਿਲਕੁਲ ਪਗੜੀ ਬਣ ਕੇ ਐਨ ਗੁਰੂ ਕਾ ਸਿੰਘ ਲੱਗਦਾ। ਪਰ ਇਹ ਗੱਲ ਜ਼ਰੂਰ ਇਹ ਗੱਲ ਕਹਿੰਦੇ ਹਾਂ ਕਿ ਜਿਸ ਤਨ ਲਾਗੈ ਸੋ ਤਨ ਜਾਣਾ। ਜਿਸਲੇ ਉਹਨੇ ਦੇਖਿਆ ਉੱਥੇ ਦਾ ਮਾਹੌਲ ਦੇਖਿਆ, ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਜਿਸਲੇ ਇਹੋ ਜਿਹਾ ਮਾਹੌਲ ਬਣ ਗਿਆ ਤਾਂ ਉਹ ਸਾਰੇ ਉੱਥੇ ਚਲਾ ਗਏ ਸਨ, ਦੁਨੀਆ ਉੱਥੇ ਸੀਗੀ, ਪਰ ਉਹ ਸਾਰੇ ਕਹਿੰਦੇ ਸਨ, ਇਹ ਵੀ ਕਹਿੰਦੇ ਸਨ, ਇਹਨੂੰ ਕਾਫੀ ਮੁੰਡਿਆਂ ਨੇ ਕਿਹਾ, ਕਿਉਂਕਿ ਸਾਡੇ ਪਿੰਡ ਦਾ ਸੀ, ਮੁੰਡੇ ਦੱਸ ਦਿਨ ਕਿ ਭਾਈ ਸਿੰਘਾ ਤੂੰ ਪਿੱਛੇ ਹਟ ਜਾਦਾ ਥੋੜ੍ਹਾ। ਕਹਿੰਦਾ ਨਹੀਂ ਨਹੀਂ ਪਿੱਛੇ ਨਹੀਂ ਹਟਣਾ, ਕਿਸੇ ਹੋਰ ਦੇ ਬੱਚੇ ਨੂੰ ਸੱਟਣਾ ਲੱਗ ਜਾਏ, ਕਿਉਂਕਿ ਉਹ ਅੰਧੇ ਧੁੰਦ ਫਿਰ ਜਿਲ੍ਹੇ ਚੱਲਦੀਆਂ ਸਨ, ਜਿਲ੍ਹੇ ਗੋਲੀਆਂ ਚੱਲਦੀਆਂ ਨੇ ਜਾਂ ਜਿਲ੍ਹੇ ਲੜਾਈ ਚੱਲਦਾ ਪੱਥਰਾੜ ਚੱਲਦਾ ਪਿਆ ਸੀ, ਪਰ ਉਹ ਫਿਰ ਵੀ ਅੱਗੇ ਭੱਜ ਭੱਜ ਕੇ ਕਹਿ ਰਿਹਾ ਸੀ ਕਿ ਭਾਈ ਕਿਸੇ ਦੇ ਬੱਚੇ ਨੂੰ ਸੱਟਣਾ ਲੱਗ ਜਾਏ, ਕਿਸੇ ਦੇ ਬੱਚੇ ਨੂੰ ਸੱਟਣਾ ਲੱਗ ਜਾਏ। ਉਹ ਆਪਣੇ ਆਪ ਨੂੰ ਸ਼ਹੀਦੀ ਪਾ ਗਿਆ, ਆਪਣੇ ਆਪ ਨੂੰ ਅੱਗੇ ਚਲਾ ਗਿਆ ਲੈ ਕੇ। ਅੱਜ ਵੀ ਅਸੀਂ ਇੱਥੇ ਕੀਰਤਨ ਕਰਨ ਆਏ ਸਾਂ, ਅੱਜ ਵੀ ਇੱਕ ਮਹਾਂਪੁਰਸ਼ਾਂ ਨੇ ਗੱਲ ਉੱਥੇ ਆਖੀ ਹੈ, ਸੰਤ ਜੀ ਆਏ ਸਨ, ਉਹਨਾਂ ਨੇ ਗੱਲ ਕਹੀ ਹੈ। ਮੈਂ ਸੁਣ ਕੇ ਬੜਾ ਹੈਰਾਨ ਹੋਇਆ ਕਿ ਮਹਾਂਪੁਰਸ਼ਾਂ ਨੇ ਗੱਲ ਆਖੀ ਹੈ ਕਿ ਅਗਰ ਸ਼ਹੀਦ ਇਹ ਸਿੰਘ ਨਾ ਆਉਂਦਾ, ਇਸਨੇ ਆਪਣੀ ਸ਼ਹੀਦੀ ਦੇ ਕੇ ਬਾਕੀਆਂ ਦੀ ਸ਼ਹੀਦੀ ਬਚਾਈ ਹੈ। ਮੈਂ ਸੁਣੀ ਹੈ, ਹੈਰਾਨ ਹੋ ਗਿਆ। ਜੋ ਸਾਡੇ ਕੀਰਤਨੀ ਸਿੰਘ ਦੱਸ ਰਹੇ ਨੇ, ਭਾਈ ਸ਼ਹੀਦ ਭਾਈ ਜਸਜੀਤ ਸਿੰਘ, ਉਹਨਾਂ ਬਾਰੇ ਦੱਸ ਰਹੇ ਨੇ, ਫਾਇਰਿੰਗ ਦੇ ਵਿੱਚ ਸ਼ਹੀਦ ਭਾਈ ਜਸਜੀਤ ਸਿੰਘ ਉਸ ਦਿਲਾਂ ਦੇ ਵਾਂਗ ਨੱਸਿਆ ਨਹੀਂ, ਦੌੜਿਆ ਨਹੀਂ। ਇਸ ਭਾਈ ਜਸਜੀਤ ਸਿੰਘ ਨੇ ਦੁਸ਼ਮਣਾਂ ਨੂੰ ਦੱਸਿਆ ਕਿ ਸਾਡੀ ਕੌਮ ਦਾ ਇਤਿਹਾਸ ਕੀ ਹੈ, ਸਿੱਖ ਕਰਦੇ ਕੀ ਨੇ, ਟੈਂਕਾਂ ਦੇ ਅੱਗੇ ਆਈਆਂ ਹੋਈਆਂ ਜਿਹੜੀਆਂ ਰੇਲ ਗੱਡੀਆਂ ਨੇ ਉਹਨਾਂ ਨੂੰ ਬ੍ਰੇਕਾਂ ਲਵਾ ਦਿੰਦੇ ਨੇ, ਬ੍ਰੇਕਾਂ ਐਸੀਆਂ ਲਵਾ ਦਿੰਦੇ ਨੇ ਕਿ ਜਿਹੜੀ ਰੇਲ ਗੱਡੀ ਨੂੰ ਕਦੇ ਰੁਕਣ ਦਾ ਹੁਕਮ ਨਹੀਂ ਸੀ, ਉਹ ਦੌੜਦੀ ਆਉਂਦੀ ਸਪੀਡ ਦੇ ਵਿੱਚ ਰੇਲ ਗੱਡੀ ਹੈ, ਪਟੜੀਆਂ ਦੇ ਉੱਤੇ ਲੰਮੇ ਪੈ ਕੇ ਇਹਨਾਂ ਗੱਡੀਆਂ ਰੁਕੀਆਂ ਨੇ। ਇਹ ਸਾਡਾ ਸਿੱਖਾਂ ਦਾ ਇਤਿਹਾਸ ਹੈ। ਸੋ ਉਹਦੀਆਂ ਗੋਲੀਆਂ ਜਿਹੜੀਆਂ ਸੀ ਮੀਂਹ ਵਰਗੀਆਂ ਵਰਗੀਆਂ ਇਸ ਜੰਮੂ ਦੇ ਵਿੱਚ ਗੋਲੀਆਂ ਸੀ, ਭਾਈ ਜਸਜੀਤ ਸਿੰਘ ਨੇ ਆਪਣੀ ਛਾਤੀ ਦੇ ਨਾਲ ਰੁਕੀਆਂ, ਆਪਣੇ ਬਾਕੀ ਕੌਮ ਦੇ ਸਿੰਘ ਜਿਹੜੇ ਸੀ ਉਹਨਾਂ ਨੂੰ ਬਚਾ ਲਿਆ, ਔਰ ਸ਼ਹਾਦਤ ਜਿਹੜੀ ਸੀ ਉਹ ਆਪਣੀ ਝੋਲੀ ਦੇ ਵਿੱਚ ਪਵਾ ਲਈ ਹੈ। ਇਕਲੌਤਾ ਘਰ ਦੇ ਵਿੱਚ ਘਰ 'ਚ ਕਮਾਉਣ ਵਾਲਾ ਵੀ ਉਹੀ ਸੀ, ਪਰਿਵਾਰ ਦੇ ਵਿੱਚ ਉਹਦੀ ਇੱਕ ਭੈਣ ਸੀ, ਔਰ ਜਿਵੇਂ ਦੱਸਿਆ ਜਾ ਰਿਹਾ ਕਿ ਉਹਦਾ ਇੱਕ ਭਰਾਤਾ ਜੋ ਪਹਿਲਾਂ ਹੀ ਕਾਫੀ ਚਿਰ ਪਹਿਲਾਂ ਘਰੋਂ ਚਲੇ ਗਏ ਸੀਗੇ, ਜਿਨ੍ਹਾਂ ਦਾ ਅਜੇ ਤੱਕ ਕੋਈ ਪਤਾ ਨਹੀਂ। ਪਰ ਉਸ ਪਰਿਵਾਰ ਵਾਸਤੇ ਹਮੇਸ਼ਾ ਫਖਰ ਵਾਲੀ ਗੱਲ ਹੋਏਗੀ, ਮਾਣ ਵਾਲੀ ਗੱਲ ਹੋਏਗੀ ਕਿ ਉਹਨਾਂ ਦਾ ਬੇਟਾ ਜਿਹੜਾ ਕੌਮ ਦੇ ਰੇਖੇ ਲੱਗਾ, ਧਰਮ ਦੀ ਖਾਤਰ ਉਹਨੇ ਸ਼ਹਾਦਤ ਦਿੱਤੀ ਹੈ, ਜੰਮੂ ਸ਼ਹਿਰ ਦੀ ਸ਼ਾਨ ਬਣਿਆ, ਔਰ ਇਸੇ ਤਰ੍ਹਾਂ ਸਿੱਖ ਕੌਮ ਦੇ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਉਹਦਾ ਜਿਹੜਾ ਨਾਂ ਹੈ ਉਹ ਲਿਖਿਆ ਜਾਏਗਾ। ਔਰ ਇਹ ਜੋ ਤਸਵੀਰਾਂ ਨੇ ਰਹਿੰਦੀ ਦੁਨੀਆ ਤੱਕ ਲੋਕ ਯਾਦ ਰੱਖਣਗੇ, ਭਾਈ ਜਸਜੀਤ ਸਿੰਘ ਦੀਆਂ ਤਸਵੀਰਾਂ ਆਪਣੇ ਘਰਾਂ ਦੇ ਵਿੱਚ ਵੀ ਲਗਾਉਣਗੇ, ਦਫ਼ਤਰਾਂ 'ਚ ਲਗਾਉਣਗੇ, ਔਰ ਕੱਲ੍ਹ ਨੂੰ ਜਦ ਕੋਈ ਲਾਇਬ੍ਰੇਰੀ ਬਣੇਗੀ ਸਿੱਖ ਕੌਮ ਦੀ, ਔਰ ਉਸ ਕੌਮ ਦੇ ਵਿੱਚ ਜਦ ਸ਼ਹੀਦਾਂ ਦਾ ਜ਼ਿਕਰ ਆਏਗਾ ਤਾਂ ਉੱਥੇ ਵੀ ਇਹ ਤਸਵੀਰ ਜਿਹੜੀ ਹੈ ਤੁਸੀਂ ਦੇਖੋ। NRI ਮੀਡੀਆ ਦੇ ਲਈ ਰਿਸ਼ਪਾਲ ਸਿੰਘ, ਜੰਮੂ।